ਮੇਰਾ ਬਾਬਾ ਲੋਕੋ ਕੋ ਇਕੱਠਾ ਕਰਕੇ ਰੋ ਰੋ ਕੇ ਕਹਿਤਾ ਥਾ ਮੈਨੂੰ ਰਸੂਲਾਂ ਨਾਲ ਪਿਆਰ ਏ ਮੈਨੂੰ ਰਸੂਲਾਂ ਨਾਲ ਇਸ਼ਕ ਏ ਮੈਨੂੰ ਰਸੂਲਾਂ ਨਾਲ ਮੁਹੱਬਤ ਏ ਫਿਰ ਇੱਕ ਦਿਨ ਐਸਾ ਆਇਆ ਪਿੰਡ ਵਿੱਚ ਬਾਬਾ ਸੀ ਨਾ ਚਾਚੀ ਰਸੂਲਾਂ ਸੀ ਇਸੇ ਲਈ ਕਹਿੰਦੇ ਨੇ ਪੁੱਤਰੋ ਮੇਰੇ ਜਵਾਨੋ ਬਾਬਿਆਂ ਦੀਆਂ ਗੱਲਾਂ ਹੋਰ ਨਾਲ ਸੁਣਿਆ ਕਰੋ।